ਬੋਲਣ ਦੀ ਸਾਰਿਆਂ ਨਾਲ ਸ਼ੇਅਰ ਕਰਨੀ ਹੈ। ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ, ਜੋ ਬੋਲੀ ਗੁਰੂਆਂ ਪ੍ਰਚਾਰ ਦੇ ਵਿੱਚ, ਜੋ ਬੋਲੀ ਗੁਰੂਆਂ ਪ੍ਰਚਾਰ ਦੇ ਵਿੱਚ, ਜੋ ਗਾਈ ਗਈ ਗੁਰੂ ਗੋਬਿੰਦ ਦੇ ਕਵੀ ਦਰਬਾਰ ਦੇ ਵਿੱਚ, ਜਿਹਨੂੰ ਸਾਂਭਿਆ ਬਜ਼ੁਰਗਾਂ ਵਿਰਾਸਤ ਦੇ ਵਿੱਚ, ਜੋ ਮਾਰੀ ਗਈ ਅੱਜ ਦੀ ਸਿਆਸਤ ਦੇ ਵਿੱਚ, ਜਿਹਨੂੰ ਸਾਂਭਿਆ ਬਜ਼ੁਰਗਾਂ ਵਿਰਾਸਤ ਦੇ ਵਿੱਚ, ਜੋ ਮਾਰੀ ਗਈ ਅੱਜ ਦੀ ਸਿਆਸਤ ਦੇ ਵਿੱਚ, ਹੁੰਦੀ ਸੀ ਜੋ ਕਦੇ ਦ੍ਰਿੜਤਾ ਦਾ ਪ੍ਰਤੀਕ, ਹੁੰਦੀ ਸੀ ਜੋ ਕਦੇ ਦ੍ਰਿੜਤਾ ਦਾ ਪ੍ਰਤੀਕ, ਅੱਜ ਦੇ ਬੱਚਿਆਂ ਲਈ ਉਹ ਇੱਕ ਭਰਮ ਹੋ ਗਈ। ਬੋਲਦਾ ਨਹੀਂ ਉਹਨੂੰ ਕੋਈ ਵੀ ਹੁਣ, ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ। ਸਕੂਲਾਂ ਦੀ ਤਾਂ ਗੱਲ ਹੀ ਛੱਡੋ, ਸਕੂਲਾਂ ਦੀ ਤਾਂ ਗੱਲ ਹੀ ਛੱਡੋ, ਮਾਪੇ ਵੀ ਹੁਣ ਡਰਾਉਂਦੇ ਨੇ, ਫਤਿਹ ਬੁਲਾਉਣੀ ਮਾੜੀ ਲੱਗੇ ਅੰਗਰੇਜ਼ੀ ਵਾਲੀ ਹਾਏ ਹੈਲੋ ਨਾਲ ਹੀ ਬੁਲਾਉਂਦੇ ਨੇ। ਹਾਏ ਹੈਲੋ ਵੀ ਵੈਸੇ ਮਾੜੀ ਨਹੀਂ, ਮਾੜਾ ਤਾਂ ਸਾਡਾ ਕਿਰਦਾਰ ਹੋ ਗਿਆ ਜੋ ਆਪਣੀ ਮਾਂ ਨੂੰ ਹੀ ਨਾ ਸਾਂਭ ਸਕੇ। ਅੱਖਾਂ ਅੱਗੇ ਮਾਂ ਦਾ ਕੂੜ ਪ੍ਰਚਾਰ ਹੋ ਗਿਆ। ਬੋਲਣ ਦੀ ਆਜ਼ਾਦੀ ਦੇ ਵਿੱਚ, ਬੋਲਣ ਦੀ ਆਜ਼ਾਦੀ ਦੇ ਵਿੱਚ ਮਾਂ ਨੂੰ ਐਸਾ ਕੈਦ ਕੀਤਾ। ਬੋਲਣ 'ਚ ਤਾਂ ਸ਼ਰਮ ਪਹਿਲਾਂ ਹੀ ਆਉਂਦੀ ਸੀ, ਲਿਖਣ 'ਚ ਵੀ ਬੇਬੇ ਬਾਪੂ ਨੂੰ ਮੋਮ ਡੈਡ ਕੀਤਾ, ਅਤੇ ਹੁਣ ਇਹ ਬੋਲਣ ਦੀ ਆਜ਼ਾਦੀ ਹੀ ਮਾਂ ਨੂੰ ਐਸਾ ਗੁਲਾਮ ਕਰ ਗਈ। ਫਾਈਨ ਲੱਗਣ ਇਹਨੂੰ ਬੋਲਣ 'ਤੇ ਲੱਗ ਪਏ ਨੇ। ਪਹਿਲੀ ਬੂੰਦ ਜੋ ਬਰਬਾਦੀ ਵਾਲੀ ਬਚਾਈ ਨਾ ਅਸੀਂ, ਪਹਿਲੀ ਬੂੰਦ ਜੋ ਬਰਬਾਦੀ ਵਾਲੀ ਬਚਾਈ ਨਾ ਅਸੀਂ, ਬਣ ਉਹੀ ਬੂੰਦ ਬਰਬਾਦੀ ਦੇ ਦਰਿਆ ਅੱਜ ਵਗ ਪਏ ਨੇ। ਜਿਹਨੂੰ ਸਜਾਇਆ ਸੀ ਗੁਰੂਆਂ ਗ੍ਰੰਥ ਦੇ ਵਿੱਚ, ਜਿਹਨੂੰ ਸਜਾਇਆ ਸੀ ਗੁਰੂਆਂ ਗ੍ਰੰਥ ਦੇ ਵਿੱਚ, ਸ਼ਾਇਰਾਂ ਲਈ ਸੀ ਜੋ ਇੱਕ ਨਵਾਂ ਧਰਮ ਹੋ ਗਈ। ਬੋਲਦਾ ਨਹੀਂ ਉਹਨੂੰ ਕੋਈ ਵੀ ਹੁਣ, ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ। ਕੋਈ ਕਹਿ ਰਿਹਾ ਜਿਵੇਂ ਮੈਨੂੰ ਅੱਜ ਕੱਲ੍ਹ ਕਿ ਜਦ ਹੜ੍ਹ ਆਵੇ ਲੋਕ ਉਦੋਂ ਹੀ ਜਾਗਦੇ ਨੇ, ਜਦ ਹੜ੍ਹ ਆਵੇ ਲੋਕ ਉਦੋਂ ਹੀ ਜਾਗਦੇ ਨੇ, ਉਦੋਂ ਹੀ ਸਮਝ ਆਉਂਦੀ ਹੈ ਫਿਰ ਬਰਬਾਦੀ ਦੀ, ਮਦਦ ਲਈ ਗੁਰੂ ਨੂੰ ਫਿਰ ਉਦੋਂ ਹੀ ਪੁਕਾਰਦੇ ਨੇ। ਇਸੇ ਲਈ ਇਹ ਹੜ੍ਹ ਭਾਸ਼ਾ ਦੀ ਬਰਬਾਦੀ ਵਾਲਾ, ਇਸੇ ਲਈ ਇਹ ਹੜ੍ਹ ਭਾਸ਼ਾ ਦੀ ਬਰਬਾਦੀ ਵਾਲਾ ਜਿਵੇਂ ਮੁੜ ਮੁੜ ਮੈਨੂੰ ਕਹਿ ਰਿਹਾ ਕਿ ਪੰਜਾਬ ਹਲੇ ਜੀਵੇਗਾ ਹੋਰ, ਪੰਜਾਬ ਹਲੇ ਜੀਵੇਗਾ ਹੋਰ, ਪੰਜਾਬ ਜੋ ਤਸੀਹੇ ਅੱਜ ਵੀ ਸਿਆਸਤ ਦੇ ਸਹਿ ਰਿਹਾ। ਪਰ ਜੋ ਸਹਿ ਰਿਹਾ ਵਾਰ ਆਪਣੀ ਮਾਂ 'ਤੇ ਹੁੰਦੇ, ਉਸ ਵਾਰ ਦਾ ਟਾਕਰਾ ਹੁਣ ਕਰਨਾ ਪਊ। ਜੇ ਅੱਜ ਮਾਂ ਨੂੰ ਸਿਆਸਤ ਹੱਥੋਂ ਬਚਾਇਆ ਨਾ ਸੀ, ਕੱਲ੍ਹ ਉਸੇ ਸਿਆਸਤ ਹੱਥੀਂ ਆਪ ਵੀ ਫਿਰ ਮਰਨਾ ਪਊ। ਪਰ ਇਹ ਸੋਚ ਨਾਲ ਨਹੀਂ ਇਕੱਲਾ ਬਚਣਾ ਮਾਂ ਨੇ, ਇਹ ਸੋਚ ਨਾਲ ਨਹੀਂ ਇਕੱਲਾ ਬਚਣਾ ਮਾਂ ਨੇ ਗੌਰਵ, ਬਚੇਗੀ ਜਦ ਇਹ ਸੋਚ ਤੇਰਾ ਕਰਮ ਹੋ ਗਈ। ਅੱਜ ਆਓ ਬਣਾਈਏ ਮੁੜ ਸਿਰ ਦਾ ਤਾਜ ਉਹਨੂੰ, ਆਓ ਬਣਾਈਏ ਮੁੜ ਸਿਰ ਦਾ ਤਾਜ ਉਹਨੂੰ। ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ, ਉਹ ਭਾਸ਼ਾ ਜੋ ਅੱਜ ਸ਼ਰਮ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।